हेलो जी, वेलकम टू बैक अनदर व्लॉग। तो थोड़े सारे मिस्टर व्लॉग 2.6 से वेलकम हो गया जी। अज असी आए जी पिंड 17-14L जिला साहिवाल तहसील चीजा वतनी दी दूर दे विच। इत्थे दे 100 साल पुराना पिंड है जी। उह तुहानूं दा टूर कराउंदे आ जी। तो इत्थे कुछ चढ़दे पंजाब दे रहण वाले दी बाकी याद ने, उह वी तुहानूं उहदा वी तुहानूं मारिया रिव्यू कराउंदे आ। उम्मीद करते हैं तुसीं वीडियो तक लास्ट तक जुड़े रहोगे। तो आज तुहानूं इत्थे रिव्यू कराइए पिंड दा। थोड़ा अंदरों घूमने पहले जी पुराने। हाँ, खुशबू बड़ी अच्छी आ रही है इस बंगले चो। पुराने दौरान की याद ताज़ा करा रही, पुराने वक्तों की। यही अपने चढ़ते पंजाब के जेडे सिख पाए गए सी 1947 वंड होने तो पहले। उन्हों की रहायश हैगी सी, हले भी उस तरह ही बस पई है। इनकी हिफाजत होने ना होने के बावजूद ये हालत हुई पी। चेक करो, फीलिंग बहुत अच्छी आ रही जी। इनकी बहुत अच्छी स्मैल, कच्चे मकान है। चेक करो, ए बरामदा जी। चेक करो, 1947 तो पहले जेडे चौधरी है उन्होंने बंगले। चेक करो, पुरानिया ईटा गाठा। चेक करो, दरखत इहदा काफ़ी रकबा हैगा है। सारा जिहड़ा तुहानूं दिस रहा। चेक करो, यह सारा मलबा भी इहदा ही पिया है। चेक करो, कैसा माहौल है। 1947 तो पहले दी अपने सिख भाई इत्थे रहिंदे हुंदे सी। तो उन्होंने रहायश हैगी सी, बंगला सी बड़ा वड्डा। पाकिस्तान की हुकूमत आपदे हालात ही नहीं सैट होंदे, उन्होंने बंगले सैट की करने। चेक करो, इट पुरानी इटा। इट का साइज चेक करो, तुम 5 किलो की इट है। इट चेक करो, भाई इरफान कह रहा 5 किलो की इट है। देखिए की पाया है, मैं लगता रोड़े कुट कुट के पाए हैं। दूसरी गल चेक करो, भाई वन वेची इटा ने तो वेची हो जरा। चेक करो, बड़ी तरद जरा ना जदीद तरद उदो की जी उदों के बंगले बने हुए नवी गार्डन। चेक करो, आ कान चेक करो, हम दिया कंधा ते थे। रोटी पानी कितने बनाते जी, उस हिसाब ही मेरा ख्याल। अगे बंदा साडा डर गया बाकी अगो चल। चेक करो जी, तुसी इहदा बाहर दा मंदिर किड्डा प्यारा जी। पुराने दरख्त जिन्ने भी दरख्त तुसी चेक करो, पुराने ही है। एक है बंगला है जिथे बैठक बहिंदी हुंदी सी उहनां दी, जिथे एक होर है पंचायत आउंदी सी, पंचायत वजूद इत्थे लाउंदे सी। अच्छा जी, सही। इत्थे डेरा बणिया होया सी वड्डे सिखां दा, जिहड़ा वी यानी कि पंचायत वजूद इत्थे सारा कुछ इत्थे हुंदा सी। तुसी दरख्त चेक करो, पुराने दरख्त उंजी उत्ते बंगले दे उपर जा रहे हैं। तो नूतला व्यू होने तो बने रहो वीडियो दे नाल। चेक करो, ए चेक करो जी, ए बंगला मकवानी बंगला 17-14L जिला चीजा तहसील चीजा उतनी ते जिला साहिवाल। चेक करो जी तुसी माहौल, ओ बच्चे मुंडे खेल रहे ने। चेक करो तुसी उत्तों वाले छत इस तरह ही जी। तो वीवर असी बाबे राणा थोड़ी गलबात सांझी करांगे।
ਇਹਨਾਂ ਨੂੰ ਪੁੱਛਨੇ ਆ ਜੀ ਪਿੰਡ ਦੀ ਹਿਸਟਰੀ ਤੇ ਉਸ ਤੋਂ ਬਾਅਦ ਆ ਮੱਕਵਾਣੀ ਬੰਗਲੇ ਦੀ। ਅਸਲਾਮ ਅਲੈਕੁਮ ਬਾਬਾ ਜੀ। ਵਾਲੇਕੁਮ ਸਲਾਮ। ਕੀ ਨਾਮ ਬਾਬਾ ਜੀ ਆਪਣਾ? ਅਬਦੁਲ ਲਤੀਫ ਜੀ। ਵਾਲਦ ਦਾ ਨਾਮ ਜੀ? ਇਬਰਾਹਿਮ। ਤੁਸੀਂ ਇੱਥੇ ਪਾਕਿਸਤਾਨ ਦੇ ਰਹਿਣ ਵਾਲੇ ਕਿ ਪਿੱਛੋਂ ਇੰਡੀਆ 'ਚ? ਤੁਹਾਡੇ ਵਾਲਦ ਸਾਹਿਬ ਇੰਡੀਆ ਦੇ। ਕਿਹੜੇ ਜ਼ਿਲ੍ਹੇ 'ਚ? ਜ਼ਿਲ੍ਹਾ ਫਿਰੋਜ਼ਪੁਰ। ਜ਼ਿਲ੍ਹਾ ਫਿਰੋਜ਼ਪੁਰ ਅਤੇ ਜੀ ਆਪਣੀ ਜ਼ਾਤ? ਸ਼ਹਿਰ ਮੋਗਾ। ਪਿੰਡ ਜੀ? ਸ਼ਹਿਰ ਮੋਗਾ ਜਿੱਥੇ ਸਾਡੀ ਰਿਹਾਇ ਸੀ। ਸ਼ਹਿਰ ਮੋਗਾ ਜਿੱਥੇ ਰਿਹਾਇ ਸੀ ਬਾਬੇ ਹੋਰਾਂ ਦੀ। ਅਤੇ ਬਾਬਾ ਜੀ ਆ ਪਿੰਡ ਕਿਦੋਂ ਦਾ ਬਣਿਆ? ਮੈਂ ਸੁਣਿਆ ਕਹਿੰਦੇ 47 ਤੋਂ ਪਹਿਲੇ ਦਾ ਜੀ। ਪਹਿਲਾਂ ਸਾਡੀ ਸੂਰਤ ਤੋਂ ਪਹਿਲਾਂ ਦਾ। ਤੁਹਾਡੀ ਸੂਰਤ ਤੋਂ ਪਹਿਲੇ ਦਾ ਜੀ? ਤੁਹਾਡੇ ਵਾਲਦ ਸਾਹਿਬ ਪਿੱਛੋਂ ਇੰਡੀਆ ਦੇ ਆ ਗਏ ਸੀ। ਅਤੇ ਆ ਜਿਹੜਾ ਬੰਗਲਾ ਹੈਗਾ ਮਕਵਾਣੀ, ਇਹਦੀ ਕੀ ਹਿਸਟਰੀ, ਤਰੀਕ ਕੀ ਹੈਗੀ? ਇੱਥੇ ਤਹਿਸੀਲਦਾਰ, ਪਟਵਾਰੀ, ਕਨਗੋ ਬਹਿੰਦੇ ਹੁੰਦੇ ਸੀ। ਅੱਛਾ ਜੀ, ਉਹਨਾਂ ਦੀ ਰਹਿਸ਼ ਹੈਗੀ ਸੀ ਮਤਲਬ? ਆਹੋ, ਉੱਥੇ ਰਹਿਸ਼ ਹੁੰਦੀ, ਠੀਕ ਠਾਕ ਰਹਿਸ਼ ਸੀ। ਅੱਛਾ ਜੀ, ਹੁਣ ਬੇਵਾਦ ਹੋਇਆ ਫਿਲਹਾਲ। ਹੁਣ ਤਾਂ ਕੋਈ ਵਾਲੀ ਵਾਰਸ? ਵਾਲੀ ਵਾਰਸ ਗੌਰਮੈਂਟ। ਅੱਛਾ, ਤੇ ਆ ਜਿਹੜੀਆਂ ਇੱਟਾਂ ਉੱਟਾਂ ਦੀ ਆਵਾਮ ਚੱਕ ਚੁੱਕ ਜਾਂਦੀ? ਆਵਾਮ ਲੈ ਗਈ ਚੱਕ ਕੇ। ਜੋ ਜਿਹੜੀਆਂ ਇਹਦੇ ਚੀਜ਼ਾਂ ਹੈਗੀਆਂ, ਆ ਫਸਲਾਂ ਫਸਲਾਂ ਗੱਡੀਆਂ ਹੀ ਆ, ਹਕੂਮਤ ਦੀ ਹੈਗੀ ਕਿ ਇਹਨਾਂ ਦੀ ਮਾਲਕੀ ਆ? ਮੁੱਲ ਲਈ ਉਹਨੇ, ਸਹੀ ਠੇਕੇ ਦੇ, ਠੇਕੇ ਦੇ ਲਈ ਬਲ ਕੇ ਮੁੱਲ ਲਈ। ਸਹੀ। ਅੱਛਾ ਜੀ, ਠੀਕ। ਅਸਲਾਮ ਵਾਲੇਕੁਮ ਜੀ, ਅਤੇ ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ 17। ਅੱਗੇ ਤੁਹਾਨੂੰ ਮਕਵਾਣੀ ਬੰਗਲੇ ਦਾ ਵਿਜ਼ਿਟ ਕਰਾਇਆ ਅਤੇ ਉਹਦੀ ਤੁਹਾਨੂੰ ਹਿਸਟਰੀ ਦੱਸੀ। ਹੁਣ ਅਸੀਂ ਜਾ ਰਹੇ ਹਾਂ 17-14 ਐਲ ਪਿੰਡ ਦੇ ਵਿੱਚ, ਅਤੇ ਉਹਦੇ ਬਾਹਰ ਦੇ ਮਨਾਜ਼ਰ ਹੈਗੇ ਨੇ ਜੀ। ਇੱਥੋਂ ਦੇ ਜਿਹੜੇ ਲੋਕ ਨੇ ਜ਼ਿਆਦਾਤਰ ਖੇਤੀਬਾੜੀ, ਅਤੇ ਕੁਛ ਲੋਕ ਇੱਥੋਂ ਦੇ ਪੜ੍ਹੇ ਲਿਖੇ ਵੀ ਹੈਗੇ ਨੇ। ਅਤੇ ਇਹ ਸਾਰਾ ਬਾਹਰ ਦਾ ਹੈਗਾ ਜੀ ਜਿਹੜਾ ਪਿੰਡ ਵੜਨ ਦੀ, ਅਤੇ ਇੱਥੇ ਜ਼ਿਆਦਾਤਰ ਬਾਗਾਤ ਵੀ ਹੁੰਦੇ ਨੇ ਕਿੰਨੂ ਵਗੈਰਾ ਦੇ, ਅਤੇ ਮਾਲਟਾ ਵਗੈਰਾ ਵੀ ਇੱਥੇ ਕਾਸ਼ਤ ਕੀਤਾ ਜਾਂਦਾ। ਇਹ ਸਾਰੇ ਬਾਗ ਦੇ ਮਨਾਜ਼ਰ ਆ ਨੇ ਅੰਦਰ। ਇੱਥੋਂ ਦੀ ਆਵਾਮ ਬੜੀ ਮਿਹਨਤੀ ਅਤੇ ਅੱਛੇ ਕਿਰਦਾਰ ਦੇ ਮਾਲਕ ਨੇ। ਇਹ ਜਿਹੜਾ ਇਲਾਕਾ ਬੜਾ ਜ਼ਰਖੇਜ਼ ਅਤੇ ਬੜਾ ਹੀ ਮਾਸ਼ਾਅੱਲਾ ਅੱਛਾ ਇਲਾਕਾ। ਇੱਥੋਂ ਦੇ ਜ਼ਰਾਈ ਫਾਰਮ ਬੜੇ ਮਸ਼ਹੂਰ ਨੇ। ਇੱਥੋਂ ਦਾ ਮਾਲਟਾ, ਅੰਬ ਵਗੈਰਾ ਅਤੇ ਹੋਰ ਬੜੀਆਂ ਚੀਜ਼ਾਂ ਐਕਸਪੋਰਟ ਹੁੰਦੀਆਂ ਨੇ ਬਾਹਰਲਿਆਂ ਮੁਲਕਾਂ ਦੇ ਵਿੱਚ, ਵਲੈਤ ਵਗੈਰਾ ਜਾਂਦੇ ਨੇ। ਅਤੇ ਬੜੀ ਜ਼ਰਖੇਜ਼ ਜ਼ਮੀਨ ਇਹ ਪਿੰਡ 17-14 ਐਲ ਦੀ। ਅਤੇ ਹੁਣ ਪਿੰਡ ਦੇ ਮਨਾਜ਼ਰ ਤੁਹਾਨੂੰ ਆ ਰਹੇ ਹਾਂ। ਇੱਥੇ ਜ਼ਿਆਦਾਤਰ ਮੰਜੀਆਂ ਵਗੈਰਾ, ਫਰਨੀਚਰ ਜਿਹੜਾ ਸ਼ਾਦੀਆਂ ਵਿਆਹਾਂ ਦਿੱਤਾ ਜਾਂਦਾ, ਇਹ ਬਣਦਾ। ਅਤੇ ਅਗਰ ਇੱਥੇ ਕੌਮਾਂ ਦੀ ਬਾਤ ਕੀਤੀ ਜਾਵੇ ਤਾਂ ਇੱਥੇ ਜ਼ਿਆਦਾਤਰ ਜੱਟ ਬਰਾਦਰੀ ਰਹਿੰਦੀ ਹੈਗੀ ਹੈ। ਅਤੇ ਇੱਥੋਂ ਦੇ ਜਿਹੜੇ ਲੋਕ ਨੇ ਜ਼ਿਆਦਾਤਰ ਇਨਹਿਸਾਰ ਕਾਸ਼ਤਕਾਰੀ, ਆਪਦੀ ਗੰਦਮ ਅਤੇ ਕਪਾਸ ਇੱਥੇ ਸਭ ਤੋਂ ਜ਼ਿਆਦਾ ਹੁੰਦੀ ਹੈ। ਅਤੇ ਇਸ ਪਿੰਡ ਦੀ ਆਬਾਦੀ ਤਕਰੀਬਨ 25,000 ਦੇ ਲਗਭਗ ਹੈਗੀ। ਅਤੇ ਇਸ ਪਿੰਡ ਦੇ ਵਿੱਚ ਤਿੰਨ ਚਾਰ ਵੱਡੀਆਂ ਮਸਜਿਦਾਂ ਅਤੇ ਸਕੂਲ, ਪ੍ਰਾਇਮਰੀ ਸਕੂਲ ਹੈ ਨੇ। ਇਸ ਸਕੂਲ ਦੀ ਐਡੀ ਆਬਾਦੀ ਹੋਣ ਦੇ ਬਾਵਜੂਦ ਵੀ ਇੱਥੇ ਕੋਈ ਵੱਡਾ ਕਾਲਜ ਜਾਂ ਵੱਡਾ ਹਾਈ ਸਕੂਲ ਨਹੀਂ ਬਣਾਇਆ ਗਿਆ। ਇੱਥੋਂ ਦੇ ਜਿਹੜੇ ਬੱਚੇ ਨੇ ਉਹ ਸ਼ਹਿਰ ਤਲੀਮ ਹਾਸਲ ਕਰਨ ਵਾਸਤੇ ਸ਼ਹਿਰ ਜਾਂਦੇ ਹੈਗੇ ਨੇ। ਅਤੇ ਇਹ ਇੱਥੋਂ ਦਾ ਪ੍ਰਾਇਮਰੀ ਸਕੂਲ ਹੈਗਾ, ਇੱਥੇ ਬੱਚੇ ਤਲੀਮ ਹਾਸਲ ਕਰਦੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਵਲੋਗ ਪਸੰਦ ਆਏਗਾ। ਅਗਰ ਵਲੋਗ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਲਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਤੁਹਾਡੇ ਨਾਲ ਕਿਸੇ ਹੋਰ ਵਲੋਗ ਦੇ ਅੰਦਰ, ਅਤੇ ਅੱਲਾਹ ਹਾਫਿਜ਼। ਇੱਕ ਤੋਂ ਲਾਈਕ ਔਰ ਸ਼ੇਅਰ ਠੋਕ ਦੀਜੀ, ਮਹਾਕਾਲ ਕਾ ਦਬਾ ਕੇ ਲਾਈਕ ਔਰ ਸ਼ੇਅਰ ਠੋਕ ਦੀਜੀ, 5,000 ਲੋਟੇ ਦਿਖ ਜਾਣਾ ਚਾਹੀਏ।